Good morning, students. Today we are going to read and discuss our lesson number 11, जिसका नाम है साफ सफाई. स्टूडेंट्स इस लैसन तो सानू सिखिया की मिलदे कि सानू हमेशा अपने हथां दी साफ सफाई और रखनी चाहिए, अपने आले दुआले साफ रखना चाहिए ताकि असी तंदुरुस्त रह सके ते सानू कोई भी बीमारी जिहड़ी उह ना लगे. स्टूडेंट्स बाकी असी लैसन दे ड्यूरिंग डिस्कस करांगे. अमन बाहरों खेड के आया तो आंदे ही कहन लग गया, मम्मी भुख लगी है, जल्दी कुछ खाण लई दिओ. ठीक है, हाथ मुंह धो के आओ, खाण लई नूडल्स तैयार हैं. मैनू पता सी तैनू भुख लगी होगी, सो सब कुछ तैयार है, जाओ पहला हाथ धो के आओ. स्टूडेंट्स इहदे विच की दस्सिया गई, कमल नाम का बच्चा होंदा जिहड़ा भी घर तो बाहर खेड के आया होंदा ते उसनू बहुत भुख लगी होंदी है, इसलिए वह अपनी मम्मी नू आके कहिंदा वी उसनू बहुत भुख लगी है, इसलिए उसनू कुछ खाण दे लई दित्ता जावे. तां उसदे मदर आ जिहड़े उहनू कहिंदे आ वी जिहड़ा उहदे लई उहनां नू पता सी वी उहनू बहुत भुख लगी होवेगी, इसलिए उहनां ने उहदे लई नूडल्स आ जिहड़े पहले ही तैयार करके रख चुके ने, इसलिए उहनां नू अपना पहला हथ मुंह आ जिहड़ा धो के आउणा चाहीदा ते उस तों बाद उह नूडल्स नू खा सकदा है. अमन ने अपने हथ देखे, फिर उसने मेज उपर पहुंच के कहा, मम्मी मेरे तां हथ पहलां ही बहुत साफ हन, ਇਹ ਕਿਹੜਾ ਗੰਦੇ ਹਨ, ਤੁਸੀਂ ਨੂਡਲਸ ਦਿਓ. ਤਾਂ ਅਮਨ ਨੇ ਆਪਦੀ ਮੰਮੀ ਦੇ ਕਹਿਣ ਦੇ ਬਾਵਜੂਦ ਦੁਬਾਰਾ ਆਪਣੀ ਮੰਮੀ ਨੂੰ ਕਿਹਾ ਕਿ ਵੀ ਉਸਦੇ ਹੱਥ ਨੇ ਜਿਹੜੇ ਉਹ ਸਾਫ ਨੇ, ਉਹਨਾਂ ਦੇ ਹੱਥਾਂ ਨੂੰ ਕੁਝ ਵੀ ਨਹੀਂ ਲੱਗਿਆ ਵੀ, ਇਸ ਲਈ ਉਸਨੂੰ ਬਹੁਤ ਭੁੱਖ ਲੱਗੀ ਤੇ ਇਹ ਉਸ ਲਈ ਉਹ ਉਹਨਾਂ ਨੂੰ ਨੂਡਲਸ ਆ ਜਿਹੜੇ ਉਹ ਖਾਣ ਦੇ ਲਈ ਦੇਣ. ਮੰਮੀ ਨੇ ਕਿਹਾ, ਨਹੀਂ ਇਹ ਗੱਲ ਗਲਤ ਹੈ, ਤੁਸੀਂ ਬਾਹਰੋਂ ਖੇਡ ਕੇ ਆਏ ਹੋ, ਕਈ ਤਰ੍ਹਾਂ ਦੀਆਂ ਚੀਜ਼ਾਂ ਨੂੰ ਹੱਥ ਲਗਾਇਆ ਹੈ, ਕਈ ਥਾਵਾਂ ਤੋਂ ਗੇਂਦ ਚੁੱਕੀ ਹੋਵੇਗੀ, ਗੰਦੀਆਂ ਮੰਦੀਆਂ ਚੀਜ਼ਾਂ ਨੂੰ ਹੱਥ ਲਗਾਇਆ ਹੋਵੇਗਾ, ਸੋ ਹੱਥ ਤਾਂ ਧੋਣੇ ਹੀ ਪੈਣਗੇ. ਸਟੂਡੈਂਟ ਸਾਡੀ ਇਹ ਆਮ ਆਦਤ ਹੁੰਦੀ ਹੈ, ਜਦੋਂ ਅਸੀਂ ਬਾਹਰੋਂ ਖੇਡ ਕੇ ਆਉਂਦੇ ਹਾਂ ਅਤੇ ਜਦੋਂ ਸਾਨੂੰ ਬਹੁਤ ਭੁੱਖ ਲੱਗੀ ਹੁੰਦੀ ਹੈ ਤਾਂ ਸਾਡਾ ਧਿਆਨ ਜਿਹੜਾ ਹੱਥ ਧੋਣ ਵੱਲ ਜਾਂਦਾ ਨਹੀਂ, ਅਸੀਂ ਜੋ ਕੁਛ ਆਉਂਦਾ ਆਪਣੇ ਉਹਨਾਂ ਗੰਦੇ ਹੱਥਾਂ ਨਾਲ ਹੀ ਖਾ ਲੈਂਦੇ ਹਾਂ. ਅਤੇ ਇਸੇ ਤਰ੍ਹਾਂ ਹੀ ਅਮਨ ਨੇ ਕੀਤਾ ਵੀ ਉਹ ਟੇਬਲ 'ਤੇ ਬੈਠਦਾ ਅਤੇ ਆਪਣੀ ਮੰਮਾ ਨੂੰ ਕਹਿ ਦਿੰਦਾ ਵੀ ਉਹਦੇ ਹੱਥ ਸਾਫ਼ ਨੇ, ਵੀ ਉਹਦੇ ਹੱਥਾਂ ਨੂੰ ਕੁਝ ਵੀ ਨਹੀਂ ਲੱਗਿਆ, ਵੀ ਉਹਨੂੰ ਬਹੁਤ ਭੁੱਖ ਲੱਗੀ, ਉਹ ਉਹਨਾਂ ਨੂਡਲਸ ਦੇਣ. ਤਾਂ ਉਹਦੇ ਮੰਮਾ ਉਹਨੂੰ ਕਹਿੰਦੇ ਵੀ ਇਹ ਬਿਲਕੁਲ ਵੀ ਸਹੀ ਗੱਲ ਨਹੀਂ ਹੈਗੀ ਵੀ ਤੁਸੀਂ ਬਾਹਰੋਂ ਖੇਡ ਕੇ ਆਏ ਹੋ, ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਹੱਥ ਲਗਾਇਆ ਗਾ, ਉੱਥੋਂ ਗੇਂਦ ਵੀ ਚੁੱਕੀ ਹੋਵੇਗੀ ਜੋ ਕਿ ਗੰਦਗੀ ਵਿੱਚ ਵੀ ਗਿਰੀ ਹੋਵੇਗੀ, ਇਸ ਲਈ ਵੀ ਤੁਹਾਡੇ ਹੱਥਾਂ ਦੇ ਜਿਹੜੇ ਕੀਟਾਣੂ ਲੱਗੇ ਹੋਣਗੇ, ਗੰਦੀਆਂ ਮੰਦੀਆਂ ਚੀਜ਼ਾਂ ਨੂੰ ਹੱਥ ਲੱਗਿਆ ਹੋਵੇਗਾ, ਇਸ ਲਈ ਤੁਹਾਨੂੰ ਖਾਣ ਤੋਂ ਪਹਿਲਾਂ ਜਿਹੜੇ ਆਪਣੇ ਹੱਥਾਂ ਨੂੰ ਧੋਣਾ ਚਾਹੀਦਾ ਹੈ. ਮੰਮੀ ਮੈਂ ਕਿਹੜਾ ਨੂਡਲਸ ਨੂੰ ਹੱਥ ਲਗਾਉਣਾ ਹੈ, ਚਮਚੇ ਨਾਲ ਹੀ ਤਾਂ ਖਾਣੀਆਂ ਹਨ, ਹੱਥ ਧੋਣ ਦੀ ਕੀ ਲੋੜ ਹੈ. ਪਰ ਮੰਮੀ ਨੇ ਅਮਨ ਨੂੰ ਹੱਥ ਧੋਣ ਲਈ ਬੜੇ ਜ਼ੋਰ ਨਾਲ ਕਿਹਾ ਅਤੇ ਉਹਨਾਂ ਦੀ ਗੱਲ ਮੰਨ ਕੇ ਉਸਨੂੰ ਹੱਥ ਧੋਣ ਲਈ ਗੁਸਲਖਾਨੇ ਜਾਣਾ ਹੀ ਪਿਆ. ਤਾਂ ਜਦੋਂ ਉਸਦੇ ਮਾਦਰ ਵੀ ਉਹਨੂੰ ਹੱਥ ਧੋਣ ਲਈ ਕਹਿੰਦੇ ਤਾਂ ਅਮਨ ਹੱਥ ਧੋਣ ਦਾ ਬਹਾਨਾ ਧੋਣ ਦੀ ਬਿਆਏ ਬਹਾਨਾ ਬਣਾਉਂਦਾ ਵੀ ਉਸਦੇ ਜਿਹੜੇ ਨਿਊਡਲਸ ਨੇ ਵੀ ਉਹ ਕਿਹੜਾ ਉਹਨਾਂ ਨੇ ਹੱਥਾਂ ਨਾਲ ਖਾਣੇ ਆ, ਵੀ ਨਿਊਡਲਸ ਖਾਣ ਲਈ ਤਾਂ ਉਸਨੇ ਚਮਚੇ ਦੀ ਵਰਤੋਂ ਕਰਨੀ ਵੀ, ਇਸ ਲਈ ਉਸਨੂੰ ਹੱਥ ਧੋਣ ਦੀ ਲੋੜ ਨਹੀਂ ਹੈਗੀ. ਤਾਂ ਫਿਰ ਉਸਦੇ ਮੰਮੀ ਜਿਹੜੇ ਅਮਨ ਨੂੰ ਬਾਰ ਬਾਰ ਹੱਥ ਧੋਣ ਲਈ ਕਹਿੰਦੇ ਅਤੇ ਉਹ ਆਪਣੀ ਮੰਮੀ ਦੇ ਕਹਿਣ 'ਤੇ ਹੱਥ ਧੋਣ ਦੇ ਲਈ ਗੁਸਲਖਾਨੇ ਵਿੱਚ ਚਲਾ ਜਾਂਦਾ ਹੈ. ਸਾਬਣ ਨਾਲ ਹੱਥ ਧੋ ਕੇ ਜਦੋਂ ਬਾਹਰ ਆਇਆ ਤਾਂ ਮੰਮੀ ਨੇ ਹੱਥ ਸੁਕਾਉਣ ਵਾਸਤੇ ਤੌਲੀਆ ਦਿੱਤਾ. ਹੱਥ ਧੋ ਕੇ ਉਹਨੂੰ ਸੁਕਾਉਣਾ ਵੀ ਬਹੁਤ ਜ਼ਰੂਰੀ ਹੈ. ਤਾਂ ਜਦੋਂ ਆਪਣਾ ਅਮਨ ਆਪਣੇ ਹੱਥ ਧੋ ਕੇ ਆਉਂਦਾ ਉਸਦੇ ਮੰਮੀ ਉਸਨੂੰ ਹੱਥ ਸੁਕਾਉਣ ਦੇ ਲਈ ਤੌਲੀਆ ਦਿੰਦੇ ਅਤੇ ਉਸਨੂੰ ਇਹ ਦੱਸਦੇ ਆ ਵੀ ਜੇਕਰ ਹੱਥ ਧੋਣਾ ਸਾਡੇ ਲਈ ਚੰਗੀ ਆਦਤ ਹੈ ਜਿਸ ਨਾਲ ਅਸੀਂ ਤੰਦਰੁਸਤ ਰਹਿ ਸਕਦੇ, ਸਾਨੂੰ ਕੋਈ ਵੀ ਬਿਮਾਰੀਆਂ ਨਹੀਂ ਲੱਗਣੀਆਂ, ਤਾਂ ਉਸਦੇ ਨਾਲ ਨਾਲ ਹੱਥ ਸੁਕਾਉਣਾ ਵੀ ਇੱਕ ਚੰਗੀ ਆਦਤ ਹੈ. ਇਸ ਲਈ ਸਾਨੂੰ ਹੱਥ ਧੋਣ ਤੋਂ ਬਾਅਦ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਸੁਕਾਉਣਾ ਚਾਹੀਦਾ ਹੈ. ਮੰਮੀ ਹਰ ਵੇਲੇ ਹੱਥ ਧੋਣਾ ਹੀ ਬਹੁਤ ਮੁਸ਼ਕਲ ਕੰਮ ਹੈ, ਅਮਨ ਨੇ ਤੌਲੀਏ ਨਾਲ ਹੱਥ ਸੁਕਾਉਂਦਿਆਂ ਕਿਹਾ. ਤਾਂ ਅਮਨ ਨੂੰ ਜਿਹੜਾ ਵਾਰ ਵਾਰ ਹੱਥ ਧੋਣਾ ਬਹੁਤ ਔਖਾ ਲੱਗ ਰਿਹਾ ਸੀ ਤਾਂ ਆਪਣੇ ਮਾਤਾ ਜੀ ਨੂੰ ਕਹਿੰਦਾ ਵੀ ਹੱਥ ਧੋਣਾ ਵੀ ਬਹੁਤ ਔਖਾ ਕੰਮ ਹੈ. ਤਾਂ ਉਸਦੇ ਮਾਤਾ ਜੀ ਫਿਰ ਉਹਨੂੰ ਅੱਗੋਂ ਕੀ ਕਹਿੰਦੇ ਆ, ਹਰ ਵੇਲੇ ਨਾ ਸਹੀ ਪਰ ਖਾਣ ਤੋਂ ਪਹਿਲਾਂ ਅਤੇ ਖਾਣ ਤੋਂ ਬਾਅਦ ਹੱਥਾਂ ਨੂੰ ਚੰਗੀ ਤਰ੍ਹਾਂ ਧੋਣਾ ਚਾਹੀਦਾ ਹੈ. ਤਾਂ ਉਸਦੇ ਮਾਤਾ ਜੀ ਕਹਿੰਦੇ ਵੀ ਠੀਕ ਹੈ, ਹਰ ਵੇਲੇ ਅਸੀਂ ਹੱਥ ਨਹੀਂ ਧੋਂਦੇ ਤਾਂ ਸਾਡੇ ਸਭ ਤੋਂ ਚੰਗੀ ਆਦਤ ਅਤੇ ਸਾਡੇ ਲਈ ਸਭ ਤੋਂ ਜ਼ਰੂਰੀ ਕਿ ਵੀ ਖਾਣਾ ਖਾਣ ਤੋਂ ਪਹਿਲਾਂ ਅਤੇ ਖਾਣਾ ਖਾਣ ਤੋਂ ਬਾਅਦ ਜਿਹੜਾ ਹੱਥਾਂ ਨੂੰ ਧੋਣਾ ਵੀ ਬਹੁਤ ਜ਼ਰੂਰੀ ਆ. ਜੇਕਰ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹਾਂ ਅਤੇ ਜੇਕਰ ਅਸੀਂ ਆਪਣੇ ਹੱਥਾਂ ਨੂੰ ਖਾਣਾ ਖਾਣ ਤੋਂ ਪਹਿਲਾਂ ਨਹੀਂ ਧੋਂਦੇ ਤਾਂ ਸਾਡੇ ਹੱਥਾਂ ਦੇ ਬਹੁਤ ਸਾਰੇ ਕੀਟਾਣੂ ਲੱਗੇ ਹੁੰਦੇ ਆ ਜਿਹੜੇ ਸਾਡੇ ਨਾਲ ਖਾਣੇ ਦੇ ਨਾਲ ਸਾਡੇ ਅੰਦਰ ਚਲੇ ਜਾਂਦੇ ਆ, ਜਿਸ ਨਾਲ ਕਿ ਬਿਮਾਰੀਆਂ ਲੱਗ ਜਾਂਦੀਆਂ ਹਨ. ਕੁਝ ਖਾਣ ਤੋਂ ਬਾਅਦ ਵੀ ਅਮਨ ਨੇ ਹੈਰਾਨ ਹੋ ਕੇ ਪੁੱਛਿਆ. ਅਮਨ ਨੇ ਸੋਚਿਆ ਸਟੂਡੈਂਟਸ
खाना खाण तो पहला तो असीं कहने वी साडे हथ गंदे हुंदे वी धोने जरूरी है, खाना खाण तो बाद भी हथां दा धोना जरूरी है, भी खाना खाण तो बाद सानूं हथ क्यों धोने चाहीदे हन, तां इसलिए उह हैरान हो के पुछदा है। हाँ, कुछ खाण तो बाद भी जदों असीं कुछ खांदे हां तां साडे भोजन दे कुछ हिस्से साडे नहां हत्थां दे नहां विच रह जांदे हन, उहनां नूं साफ करन लई हत्थां नूं धोणा बहुत जरूरी है। अमन दी मम्मी ने उसनूं हत्थां दी सफाई बारे समझाया। ਤਾਂ ਫਿਰ ਸਟੂਡੈਂਟਸ ਜਦੋਂ ਅਮਨ ਹੈਰਾਨੀ ਨਾਲ ਪੁੱਛਦਾ ਵੀ ਜਿਹੜਾ ਖਾਣਾ ਖਾਣ ਤੋਂ ਪਹਿਲਾਂ ਤਾਂ ਵੀ ਹੱਥ ਧੋਣੇ ਜ਼ਰੂਰੀ ਆ, ਬਾਅਦ ਦੇ ਵਿੱਚ ਕਿਉਂ, ਤਾਂ ਉਸਦੇ ਮੰਮੀ ਦੱਸਦੇ ਵੀ ਜਦੋਂ ਅਸੀਂ ਖਾਣਾ ਖਾਂਦੇ ਹਾਂ ਖਾਣਾ ਖਾਣ ਸਮੇਂ ਜਿਹੜੇ ਖਾਣੇ ਦੇ ਕੁਝ ਹਿੱਸੇ ਹੁੰਦੇ ਉਹ ਸਾਡੇ ਨੋਹਾਂ ਤੇ ਹੱਥਾਂ ਤੇ ਰਹਿ ਜਾਂਦੇ ਆ, ਜਿਸ ਕਰਕੇ ਵੀ ਸਾਡੇ ਹੱਥ ਉਹ ਗੰਦੇ ਦਿਖਾਈ ਦਿੰਦੇ ਆ, ਤਾਂ ਇਸ ਲਈ ਸਾਨੂੰ ਆਪਣੇ ਹੱਥਾਂ ਨੂੰ ਸਾਫ਼ ਕਰਨਾ ਜਿਹੜਾ ਜ਼ਰੂਰੀ ਹੁੰਦਾ ਖਾਣਾ ਖਾਣ ਤੋਂ ਬਾਅਦ, ਤਾਂ ਕਿ ਸਾਡੇ ਹੱਥਾਂ ਦੀ ਸਫਾਈ ਬਾਰੇ ਸੋਚਿਆ ਜਾਵੇ ਜਾਂ ਹੱਥਾਂ ਦੀ ਸਫਾਈ ਰੱਖੀ ਜਾਵੇ। ਸਫਾਈ ਰੱਖਣ ਨਾਲ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਗੰਦੇ ਹੱਥਾਂ ਵਿੱਚ ਗੰਦਗੀ ਨਾਲ ਕੀਟਾਣੂ ਹੁੰਦੇ ਹਨ ਜੋ ਭੋਜਨ ਵਿੱਚ ਰਲ ਕੇ ਸਾਡੇ ਅੰਦਰ ਚਲੇ ਜਾਂਦੇ ਹਨ ਤੇ ਅਸੀਂ ਬਿਮਾਰ ਹੋ ਜਾਂਦੇ ਹਾਂ। ਬਿਮਾਰ ਹੋਣ ਦੀ ਹਾਲਤ ਸਾਨੂੰ ਡਾਕਟਰ ਕੋਲ ਜਾਣਾ ਪੈਂਦਾ ਹੈ। ਜੇ ਅਸੀਂ ਬਿਮਾਰੀ ਤੋਂ ਬਚਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੇ ਹੱਥਾਂ ਨੂੰ ਸਾਫ਼ ਰੱਖਣਾ ਚਾਹੀਦਾ। ਤਾਂ ਸਟੂਡੈਂਟਸ ਉਹਦੇ ਮੰਮਾ ਦੱਸਦੇ ਵੀ ਜੇਕਰ ਅਸੀਂ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਨਹੀਂ ਸਾਫ਼ ਕਰਦੇ ਤਾਂ ਇਸ ਨਾਲ ਵੀ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਗਾ, ਕਿਉਂਕਿ ਜਿਹੜੇ ਸਾਡੇ ਹੱਥਾਂ ਦੇ ਨਾਲ ਹੀ ਵੀ ਬਹੁਤ ਸਾਰੇ ਕੀਟਾਣੂ ਲੱਗੇ ਹੁੰਦੇ ਆ, ਤੇ ਜਦੋਂ ਅਸੀਂ ਆਪਣੇ ਹੱਥ ਨਹੀਂ ਸਾਫ਼ ਕਰਦੇ ਤਾਂ ਉਹ ਲੱਗੇ ਹੋਏ ਕੀਟਾਣੂ ਆ, ਜਦੋਂ ਅਸੀਂ ਗੰਦੇ ਹੱਥਾਂ ਨਾਲ ਭੋਜਨ ਖਾਂਦੇ ਹਾਂ ਤਾਂ ਭੋਜਨ ਦੇ ਨਾਲ ਸਾਡੇ ਸਰੀਰ ਦੇ ਅੰਦਰ ਚਲੇ ਜਾਂਦੇ ਆ, ਜਿਸ ਨਾਲ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਹੋ ਜਾਂਦੀਆਂ ਨੇ ਤੇ ਅਸੀਂ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਹਾਂ, ਤੇ ਬਿਮਾਰ ਹੋਣ ਦੇ ਕਾਰਨ ਫਿਰ ਨੂੰ ਸਾਨੂੰ ਡਾਕਟਰ ਕੋਲ ਜਾਣਾ ਚਾਹੀਦਾ ਹੈ, ਜਾਣਾ ਪੈਂਦਾ। ਤੇ ਜੇਕਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਤੰਦਰੁਸਤ ਰਹੀਏ ਸਾਨੂੰ ਕੋਈ ਵੀ ਬਿਮਾਰੀ ਨਾ ਲੱਗੇ ਦਾ ਸਾਨੂੰ ਆਪਣੇ ਹੱਥਾਂ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਬਾਰ ਬਾਰ ਮੂੰਹ ਵਿੱਚ ਹੱਥ ਪਾਉਣਾ ਵੀ ਇੱਕ ਭੈੜੀ ਆਦਤ ਹੈ। ਸਟੂਡੈਂਟਸ ਫਿਰ ਉਹਦੇ ਮਾਤਾ ਜੀ ਉਹਨੂੰ ਦੱਸਦੇ ਆ ਵੀ ਜਿਵੇਂ ਹੱਥ ਧੋਣਾ ਚੰਗੀ ਆਦਤ ਹੈ ਤੇ ਉਸ ਤੋਂ ਬਾਅਦ ਹੋਰ ਕਿਹੜੀ ਮਾੜੀ ਆਦਤ ਹੈ ਜਿਹੜੀ ਸਾਨੂੰ ਨਹੀਂ ਅਪਣਾਉਣੀ ਚਾਹੀਦੀ, ਛੱਡਣਾ ਚਾਹੀਦਾ। ਉਸ ਬਾਰੇ ਦੱਸਦੇ ਵੀ ਜਿਹੜਾ ਬਾਰ ਬਾਰ ਕੋਈ ਵੀ ਬੱਚਾ ਮੂੰਹ ਵਿੱਚ ਹੱਥ ਪਾਉਂਦਾ ਵੀ ਇੱਕ ਭੈੜੀ ਆਦਤ ਹੈ। ਨਾ ਚਬਾਉਣਾ ਵੀ ਭੈੜੀ ਆਦਤ ਹੈ, ਸਾਨੂੰ ਭੈੜੀਆਂ ਆਦਤਾਂ ਤੋਂ ਬਚਣਾ ਚਾਹੀਦਾ ਹੈ। ਕੁਝ ਖਾਣ ਤੋਂ ਪਹਿਲਾਂ ਹੱਥ ਧੋਣੇ ਚਾਹੀਦੇ ਨੇ, ਆਪਣੀ ਸਾਫ਼ ਸਫਾਈ ਲਈ ਸਾਨੂੰ ਆਪਣੇ ਨਾਲ ਇੱਕ ਸਾਫ਼ ਰੁਮਾਲ ਰੱਖਣਾ ਚਾਹੀਦਾ ਹੈ। ਤਾਂ ਸਟੂਡੈਂਟਸ ਉਹਨਾਂ ਨੇ ਫਿਰ ਕੀ ਦੱਸਿਆ ਵੀ ਕਿਹੜੀਆਂ ਮਾੜੀਆਂ ਆਦਤਾਂ ਨੇ, ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਵੀ ਸਾਨੂੰ ਬਾਰ ਬਾਰ ਆਪਣੇ ਮੂੰਹ 'ਚ ਹੱਥ ਨਹੀਂ ਪਾਉਣਾ ਚਾਹੀਦਾ। ਜੇਕਰ ਅਸੀਂ ਆਪਣੇ ਮੂੰਹ 'ਚ ਹੱਥ ਪਾਉਂਦੇ ਹਾਂ ਤਾਂ ਸਾਡੇ ਹੱਥਾਂ ਦੇ ਲੱਗੀ ਗੰਦਗੀ ਆ ਉਹ ਸਾਡੇ ਪੇਟ ਵਿੱਚ ਚਲੀ ਜਾਂਦੀ, ਜਿਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ। ਸੈਕਿੰਡਲੀ ਵੀ ਬਹੁਤ ਸਾਰੇ ਲੋਕਾਂ ਦੀ ਆਦਤ ਹੁੰਦੀ ਹੈ ਨਹੁੰ ਚਬਾਉਣ ਦੀ, ਇਸ ਲਈ ਸਾਨੂੰ ਵੀ ਜਿਹੜੇ ਨਹੁੰ ਚਬਾਉਣੇ ਨਹੀਂ ਚਾਹੀਦੇ ਗੇ। ਤੇ ਕੁਝ ਖਾਣ ਤੋਂ ਬਾਅਦ ਵੀ ਸਾਨੂੰ ਹੱਥ ਧੋਣੇ ਚਾਹੀਦੇ ਤੇ ਆਪਣੇ ਨਾਲ ਇੱਕ ਸਾਫ਼ ਸੁਥਰਾ ਰੁਮਾਲ ਰੱਖਣਾ ਚਾਹੀਦਾ ਵੀ ਜਿਸ ਨਾਲ ਅਸੀਂ ਆਪਣੇ ਹੱਥਾਂ ਨੂੰ ਤੇ ਮੂੰਹ ਨੂੰ ਸਾਫ਼ ਕਰ ਸਕਦੇ ਹਾਂ। ਮੰਮੀ ਹੱਥ ਧੋਣ ਤੋਂ ਇਲਾਵਾ ਹੋਰ ਕਿਹੜੀਆਂ ਚੰਗੀਆਂ ਆਦਤਾਂ ਨੇ, ਅਮਨ ਨੇ ਮੰਮੀ ਨੂੰ ਪੁੱਛਿਆ। ਤਾਂ ਅਮਨ ਨੇ ਪੁੱਛਿਆ ਆਪਣੇ ਮੰਮੀ ਨੂੰ ਵੀ ਜੇਕਰ ਹੱਥ ਧੋਣਾ ਇੱਕ ਚੰਗੀ ਆਦਤ ਹੈ ਹੋਰ ਕਿਹੜੀਆਂ ਆਦਤਾਂ ਨੇ ਜਿਹੜੀਆਂ ਸਾਨੂੰ ਅਪਣਾਉਣੀਆਂ ਚਾਹੀਦੀਆਂ ਹਨ। ਉਸਦੇ ਮੰਮੀ ਨੇ ਉਸਨੂੰ ਸਕਿੰਨੀਆਂ ਸਾਰੀਆਂ ਹੋਰ ਆਦਤਾਂ ਗਿਣਾ ਦਿੱਤੀਆਂ, ਸਮੇਂ ਨਾਲ ਸੌਣਾ ਤੇ ਸਮੇਂ ਨਾਲ ਜਾਗਣਾ। ਸਟੂਡੈਂਟਸ ਇਹ ਸਭ ਤੋਂ ਚੰਗੀ ਆਦਤ ਹੈ, ਜੇਕਰ ਅਸੀਂ ਸਮੇਂ ਨਾਲ ਸੌਂਦੇ ਤੇ ਸਮੇਂ ਨਾਲ ਜਾਗਦੇ ਤਾਂ ਹਮੇਸ਼ਾ ਅਸੀਂ ਚੁਸਤ ਰਹਿੰਦੇ ਹਾਂ ਤੇ ਹਰ ਇੱਕ ਕੰਮ ਨੂੰ ਆਸਾਨੀ ਨਾਲ ਕਰ ਸਕਦੇ ਹਾਂ। ਸਮੇਂ ਨਾਲ ਖੇਡਣਾ ਤੇ ਸਮੇਂ ਨਾਲ ਪੜ੍ਹਨਾ, ਜੇਕਰ ਅਸੀਂ ਸਮੇਂ ਸਿਰ ਖੇਡਦੇ ਹਾਂ ਤੇ ਸਮੇਂ ਸਿਰ ਪੜ੍ਹਦੇ ਹਾਂ ਆਪਣਾ ਟਾਈਮ ਟੇਬਲ ਬਣਾ ਕੇ ਤਾਂ ਅਸੀਂ ਜ਼ਿੰਦਗੀ ਵਿੱਚ ਸਕਸੈਸਫੁੱਲ ਹੁੰਦੇ ਹਾਂ। ਹਰ ਰੋਜ਼ ਦੰਦਾਂ ਦੀ ਸਫਾਈ ਕਰਨਾ, ਨੱਕ ਦੇ ਮੂੰਹ ਸਾਫ਼ ਰੁਮਾਲ ਸਾਫ਼ ਕਰਨ ਲਈ ਰੁਮਾਲ ਦੀ ਵਰਤੋਂ ਕਰਨਾ, ਨੰਗੇ ਪੈਰੀ ਬਾਹਰ ਨਾ ਘੁੰਮਣਾ, ਇੱਧਰ ਉੱਧਰ ਗੰਦ ਨਾ ਪਾਉਣਾ, ਆਪਣੀਆਂ ਚੀਜ਼ਾਂ ਦੀ ਸੰਭਾਲ ਕਰਨਾ। ਤਾਂ ਸਟੂਡੈਂਟਸ ਇਸ ਤਰ੍ਹਾਂ ਅਮਨ ਦੀ ਮੰਮੀ ਨੇ ਦੱਸਿਆ ਵੀ ਸਾਨੂੰ ਆਪਣੇ ਜਿਹੜੇ ਦੰਦਾਂ ਨੂੰ ਰੋਜ਼ ਸਾਫ਼ ਕਰਨਾ ਚਾਹੀਦਾ ਹੈ, ਨੱਕ ਦੇ ਮੂੰਹ ਨੂੰ ਸਾਫ਼ ਕਰਨ ਲਈ ਵੀ ਸਾਨੂੰ ਰੁਮਾਲ ਰੱਖਣਾ ਚਾਹੀਦਾ ਤੇ ਨੰਗੇ ਪੈਰੀ ਵੀ ਕਦੇ ਘੁੰਮਣਾ ਨਹੀਂ ਚਾਹੀਦਾ ਤਾਂ ਕਿ ਸਾਡੇ ਪੈਰ ਆ ਜਿਹੜੇ ਗੰਦੇ ਨਾ ਹੋਣ, ਤੇ ਆਪਣੀਆਂ ਚੀਜ਼ਾਂ ਨੂੰ ਸਾਨੂੰ ਸਾਂਭ ਸੰਭਾਲ ਕੇ ਰੱਖਣਾ ਚਾਹੀਦਾ ਹੈ। ਤਾਂ ਸਟੂਡੈਂਟਸ ਸਾਨੂੰ ਇਸ ਲੈਸਨ ਤੋਂ ਅੱਗੇ ਸਿੱਖਿਆ ਮਿਲਦੀ ਸਾਨੂੰ ਸਾਫ਼ ਸੁਥਰਾ ਤੇ ਸਾਫ਼ ਸਫਾਈ ਰੱਖਣੀ ਚਾਹੀਦੀ ਹੈ ਤਾਂ ਕਿ ਸਾਨੂੰ ਕੋਈ ਵੀ ਬਿਮਾਰੀ ਜਿਹੜੀ ਉਹ ਨਾ ਲੱਗ ਸਕੇ ਤੇ ਅਸੀਂ ਤੰਦਰੁਸਤ ਰਹੀਏ। ਓਕੇ ਸਟੂਡੈਂਟਸ, ਥੈਂਕ ਯੂ।